ਜਿੱਥੋਂ ਤੱਕ ਸਿੱਖ ਕੌਮ ਦਾ ਸਵਾਲ ਹੈ, ਜਾਣ ਤੱਕ ਹਾਜ਼ਰ ਹੈ ਤਾਂ ਫਿਰ ਵੀ ਛੋਟੀਆਂ ਛੋਟੀਆਂ ਗੱਲਾਂ। ਜੇ ਉਹ ਸਹਿਮਤੀ ਦੇਣਗੇ ਤਾਂ ਮਤਾ ਪਾਸ ਹੋਊ, ਅਤੇ ਇਸ ਕਰਕੇ ਇਹ ਸਹਿਮਤੀ ਉਹਨਾਂ ਦੀ ਲਾਈਨ ਦੇ ਵਾਸਤੇ ਮਤਾ ਪਾਸ ਹੋ ਕੇ ਅੱਜ ਫਿਰ ਇਹ ਮਤਾ ਪਾਸ ਹੋਇਆ ਹਾਊਸ ਦੇ ਵਿੱਚ। ਅਤੇ ਹੁਣ ਜਦੋਂ ਲੱਗਦਾ ਕਿ ਹੁਣ ਤਾਂ SGPC ਦੇ ਇਲੈਕਸ਼ਨ ਯਕੀਨੀ ਹੋ ਗਏ, ਕਿਉਂਕਿ ਹੁਣ ਸੈਂਟਰ ਸਰਕਾਰ ਨੂੰ ਵੀ ਅਪੁਆਇੰਟ ਕਰਨਾ ਹੀ ਪਊਗਾ, ਇੰਨੀ ਦੇਰ ਹੋ ਚੁੱਕਿਆ, ਅਤੇ ਇਹਦੇ ਕਰਕੇ ਤਕਲੀਫ ਹੋਈ। ਪਰ ਬੜੇ ਅਫਸੋਸ ਦੀ ਗੱਲ ਆ ਕਿ ਕਮਲ ਸੰਧੂਰਾ ਨੇ ਵੀ ਪੋਸਟ ਕਰਤਾ, ਮੈਨੂੰ ਬਹੁਤ ਦੁੱਖ ਹੋਇਆ, ਬਹੁਤ ਦੁੱਖ ਹੋਇਆ ਇਸ ਗੱਲ ਦੇ ਉੱਤੇ। ਕਮ ਸੇ ਕਮ ਮਤਲਬ ਕਿ ਇਹ ਇੱਥੋਂ ਉਮੀਦ ਨਹੀਂ ਸੀ, ਅਕਾਲੀਆਂ ਤਾਂ ਚਲੋ ਰੌਲਾ ਪਾਉਣਾ ਹੀ ਪਾਉਣਾ ਸੀਗਾ। ਅੱਜ ਵਿਧਾਨ ਸਭਾ ਵਿੱਚ ਤੀਜੇ ਦਿਨ ਦੀ ਕਾਰਵਾਈ ਦੇ ਦੌਰਾਨ SGPC ਚੁਣਾਵਾਂ ਨੂੰ ਲੈ ਕੇ ਮੁੱਦਾ ਗਰਮ ਰਿਹਾ। ਸਾਡੇ ਨਾਲ HS ਫੁਲਕਾ ਜੀ ਆ, ਜਿਨ੍ਹਾਂ ਨੇ ਮੁੱਦਾ ਵਿਧਾਨ ਸਭਾ ਵਿੱਚ ਚੁੱਕਿਆ। ਫੁਲਕਾ ਸਾਹਿਬ, ਅੱਜ ਜਿਹੜਾ SGPC ਵਾਲਾ ਤੁਸੀਂ ਮੁੱਦਾ ਚੁੱਕਿਆ, ਇਸ ਦੀ ਕੀ ਲੋੜ ਪੈ ਗਈ ਸੀ, ਇਸ ਦੀ ਕੀ ਜ਼ਰੂਰਤ ਸੀਗੀ, ਔਰ ਤੁਹਾਨੂੰ ਕੀ ਲੱਗਦਾ ਇਹ ਆਉਣ ਵਾਲੇ ਟਾਈਮ 'ਤੇ ਕਿੰਨਾ ਕੁ ਜ਼ਰੂਰੀ ਆ? ਕੱਲ੍ਹ ਮੈਂ ਪ੍ਰਧਾਨ ਮੰਤਰੀ ਵੱਲੋਂ ਜੋ ਜਵਾਬ ਆਇਆ ਸੀ ਮੈਨੂੰ, ਜਿਹਦੇ ਵਿੱਚ ਚਿੱਠੀ ਵਿੱਚ ਲਿਖਿਆ ਸੀ ਕਿ SGPC ਦਾ ਜੋ ਕਾਰਜਕਾਲ ਆ ਉਹ December 2016 ਦੇ ਵਿੱਚ ਖਤਮ ਹੋ ਚੁੱਕਿਆ, ਉਹ ਮੈਂ ਕੱਲ੍ਹ ਵਿਧਾਨ ਸਭਾ ਦੇ ਟੇਬਲ 'ਤੇ ਰੱਖੀ ਸੀ। ਅਤੇ ਉਹ ਚਿੱਠੀ 'ਚ ਇਹ ਲਿਖਿਆ ਸੀ ਕਿ ਹੁਣ ਨਵੇਂ ਚੋਣਾਂ ਕਰਵਾਉਣ ਦੇ ਵਾਸਤੇ ਜੋ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਅਪੁਆਇੰਟ ਕਰਨਾ ਉਹ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਨੇ ਕਰਨਾ, ਅਤੇ ਉਹਦੇ ਬਾਰੇ ਹਾਈਕੋਰਟ ਤੋਂ ਜੋ ਰਿਟਾਇਰਡ ਜੱਜਾਂ ਦਾ ਪੈਨਲ ਉਹਨਾਂ ਨੇ ਸੈਂਟਰ ਸਰਕਾਰ ਨੇ ਮੰਗਾਇਆ, ਪਰ ਉਹ ਅਪੁਆਇੰਟ ਨਹੀਂ ਹੋ ਰਿਹਾ, ਬੜਾ ਡਿਲੇ ਹੋ ਰਿਹਾ। ਕੱਲ੍ਹ ਵੀ ਮੈਂ ਮੁੱਦਾ ਉਠਾਇਆ ਸੀ ਕਿ ਇਹ ਚਾਹੇ ਕਰਨਾ ਸੈਂਟਰ ਸਰਕਾਰ ਨੇ ਆ, ਪਰ ਪੰਜਾਬ ਵਿਧਾਨ ਸਭਾ ਦਾ ਅਤੇ ਪੰਜਾਬ ਸਰਕਾਰ ਦਾ ਫਰਜ਼ ਬਣ ਜਾਂਦਾ ਕਿ ਉਹ ਇਹਨੂੰ SGPC ਦਾ ਪ੍ਰਬੰਧ ਠੀਕ ਹੋਵੇ ਅਤੇ ਪੰਜਾਬ ਦੇ ਹਿੱਤ ਵਿੱਚ ਆ, ਅਤੇ ਇਹਦੇ ਬਾਰੇ ਪੂਰੀ ਕੋਸ਼ਿਸ਼ ਕਰਨ। ਅਤੇ ਅੱਜ ਫਿਰ ਮੈਂ ਉਹੀ ਕਿਹਾ, ਮੈਂ ਕਿਹਾ ਕੱਲ੍ਹ ਮੈਂ ਰੱਖਿਆ ਸੀ ਟੇਬਲ 'ਤੇ, ਅਤੇ ਅੱਜ ਮੈਂ ਮਤਾ ਪੇਸ਼ ਕੀਤਾ ਕਿ ਪੰਜਾਬ ਵਿਧਾਨ ਸਭਾ ਇਹ ਸੈਂਟਰ ਸਰਕਾਰ ਨੂੰ ਅਪੀਲ ਕਰਦੀ ਆ ਕਿ ਇਹ ਮਤਾ ਮੈਂ ਦਿੱਤਾ ਕਿ ਅਪੀਲ ਕਰਦੀ ਆ ਕਿ ਚੀਫ ਕਮਿਸ਼ਨਰ ਗੁਰਦੁਆਰਾ ਇਲੈਕਸ਼ਨ ਜਲਦੀ ਤੋਂ ਜਲਦੀ ਅਪੁਆਇੰਟ ਕੀਤਾ ਜਾਵੇ, ਅਤੇ ਨਾਲੇ ਇਹ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਕਹੇ ਕਿ ਉਹ ਕੇਂਦਰ ਸਰਕਾਰ ਦੇ ਨਾਲ ਸੰਪਰਕ ਕਰਕੇ SGPC ਦੇ ਇਲੈਕਸ਼ਨ ਜਲਦੀ ਹੋਣ ਦੇ ਬਾਰੇ ਇਹਦੇ ਬਾਰੇ ਕਾਰਜ ਵੀ ਕਰਨ। ਅਤੇ ਉੱਥੇ ਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਦਨ ਮੈਨੂੰ ਆਥੋਰਾਈਜ਼ ਕਰਦਾ ਅਤੇ ਮੈਂ ਗ੍ਰਹਿ ਮੰਤਰੀ ਨੂੰ ਜਾ ਕੇ ਮਿਲੂੰਗਾ, ਅਤੇ SGPC ਦਾ ਜੋ ਇਲੈਕਸ਼ਨ ਦੋ ਤਿੰਨ ਤਿੰਨ ਸਾਲ ਜੋ ਨਹੀਂ ਹੋ ਰਹੇ, ਅਤੇ ਇਹ ਬਹੁਤ ਹੀ ਜ਼ਿਆਦਾ ਜੋ ਇੱਕ ਲੋਕਤੰਤਰ ਦਾ ਘਾਣ ਆ, ਅਤੇ ਇੱਕ ਇਹ ਬਹੁਤ ਹੀ ਜ਼ਿਆਦਾ ਜੋ ਸਿੱਖ ਕੌਮ ਦੀ ਵੱਡੀ ਸੰਸਥਾ ਵੀ ਉਸ 'ਤੇ ਪ੍ਰਬੰਧ ਦਾ ਸਵਾਲ ਆ, ਅਤੇ ਉਹਨਾਂ ਨੇ ਕਿਹਾ ਕਿ ਮੈਂ ਜਾ ਕੇ ਗ੍ਰਹਿ ਮੰਤਰੀ ਨੂੰ ਮਿਲੂੰਗਾ, ਅਤੇ ਅੱਜ ਇਹ ਮਤਾ ਪਾਸ ਹੋਇਆ। ਪਰ ਬੜੀ ਅਫਸੋਸ ਦੀ ਗੱਲ ਫੁਲਕਾ ਸਾਹਿਬ, ਤੁਸੀਂ ਇਹ ਮਤਲਬ ਕਿ ਕਈ ਸਾਲਾਂ ਤੋਂ ਡਿਊ ਸੀਗੇ, ਦੋ ਤਿੰਨ ਸਾਲਾਂ ਤੋਂ ਡਿਊ ਸੀਗੇ, ਔਰ ਚੁਣਾਵ ਹੋਣੇ ਵੀ ਚਾਹੀਦੇ ਆ, ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ ਇਸ ਚੀਜ਼ ਦਾ ਵਿਰੋਧ ਕਰ ਰਿਹਾ। ਦੇਖੋ, ਪਹਿਲੀ ਗੱਲ ਤਾਂ ਇਹ ਕਹਿ ਰਹੇ ਸੀ ਜੀ ਸਾਡਾ ਕਾਰਜਕਾਲ ਹੈ ਹੀ 2021 ਤੱਕ, ਉਹ ਗੱਲ ਬਿਲਕੁਲ ਗਲਤ ਸੀ। ਉਹ ਜਿਵੇਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ, ਸੁਪਰੀਮ ਕੋਰਟ ਦੇ ਆਰਡਰ ਦਾ ਵੇਰਵਾ ਦਿੱਤਾ, ਸਾਰੇ ਦਿੱਤੇ, ਅਤੇ ਉਹ ਜਦੋਂ ਦਾ ਜਵਾਬ ਆਇਆ ਉਹਦੇ 'ਚ ਉਹਨਾਂ ਨੇ ਮੰਨ ਲਿਆ ਕਿ ਬਿਲਕੁਲ ਇਹ ਗਲਤ ਆ, 2021 ਤੱਕ ਨਹੀਂ ਹੈ, 2016 'ਚ ਖਤਮ ਹੋ ਗਿਆ। ਉਹ ਗੱਲ ਪਹਿਲੀ ਹੋਈ, ਉਦੋਂ ਮਗਰੋਂ ਹੁਣ ਇਹਨਾਂ ਕੋਲੋਂ ਕੋਈ ਬਹਾਨਾ ਨਹੀਂ ਹੈ, ਅਤੇ ਇਹ ਹੁਣ ਅੱਜ ਮਤਲਬ ਕਿ ਉੱਥੇ ਸਾਫ਼ ਜ਼ਾਹਰ ਹੋਇਆ, ਅੱਜ ਉਹਨਾਂ ਨੇ ਮੇਰੇ 'ਤੇ ਵੀ ਇੰਨਾ ਹਮਲਾ ਕੀਤਾ ਅਤੇ ਕਿਹਾ ਵੀ ਤੁਸੀਂ ਤਿਆਗ ਪੱਤਰ ਵੀ ਦੇ ਚੁੱਕੇ ਹੋ, ਉਸ ਤੋਂ ਬਾਅਦ ਤੁਸੀਂ ਵਿਧਾਨ ਸਭਾ 'ਚ ਉਪਸਥਿਤ। ਹੁਣ ਗੱਲ ਇਹ ਆ, ਦੇਖੋ ਮੈਂ ਤਾਂ ਸਾਫ਼ ਇਹ ਗੱਲ ਵਿਧਾਨ ਸਭਾ 'ਚ ਵੀ ਕਹੀ ਕਿ ਜਿੱਥੋਂ ਤੱਕ ਸਿੱਖ ਕੌਮ ਦਾ ਸਵਾਲ ਹੈ, ਜਾਣ ਤੱਕ ਹਾਜ਼ਰ ਹੈ ਤਾਂ ਫਿਰ ਵੀ ਛੋਟੀਆਂ ਛੋਟੀਆਂ ਗੱਲਾਂ ਇਹਦੇ ਕਰਕੇ। ਉਹ ਕਹਿੰਦੇ ਤੁਸੀਂ ਕਾਂਗਰਸ ਨਾਲ ਕਿਉਂ ਮਿਲੇ, ਜੋ ਵਿਧਾਨ ਸਭਾ ਦੇ ਵਿੱਚ ਮੈਜੋਰਟੀ ਕਾਂਗਰਸ ਦੀ ਹੈ, ਅਤੇ ਕਾਂਗਰਸ ਨੂੰ ਜੇ ਨਾ ਜੇ ਉਹ ਸਹਿਮਤੀ ਦੇਣਗੇ ਤਾਂ ਮਤਾ ਪਾਸ ਹੋਊ, ਅਤੇ ਇਸ ਕਰਕੇ ਇਹ ਸਹਿਮਤੀ ਉਹਨਾਂ ਦੀ ਲਾਈਨ ਦੇ ਵਾਸਤੇ ਮਤਾ ਪਾਸ ਹੋ ਕੇ ਅੱਜ ਫਿਰ ਇਹ ਮਤਾ ਪਾਸ ਹੋਇਆ ਹਾਊਸ ਦੇ ਵਿੱਚ। ਅਤੇ ਹੁਣ ਜਦੋਂ ਲੱਗਦਾ ਕਿ ਹੁਣ ਤਾਂ SGPC ਦੇ ਇਲੈਕਸ਼ਨ ਯਕੀਨੀ ਹੋ ਗਏ, ਕਿਉਂਕਿ ਹੁਣ ਸੈਂਟਰ ਸਰਕਾਰ ਨੂੰ ਵੀ ਅਪੁਆਇੰਟ ਕਰਨਾ ਹੀ ਪਊਗਾ, ਇੰਨੀ ਦੇਰ ਹੋ ਚੁੱਕਿਆ, ਅਤੇ ਇਹਦੇ ਕਰਕੇ ਤਕਲੀਫ ਹੋਈ। ਪਰ ਬੜੇ ਅਫਸੋਸ ਦੀ ਗੱਲ ਆ ਕਿ ਕਮਲ ਸੰਧੂਰਾ ਨੇ ਵੀ ਪੋਸਟ ਕਰਤਾ, ਮੈਨੂੰ ਬਹੁਤ ਦੁੱਖ ਹੋਇਆ, ਬਹੁਤ ਦੁੱਖ ਹੋਇਆ ਇਸ ਗੱਲ ਦੇ ਉੱਤੇ। ਕਮ ਸੇ ਕਮ ਮਤਲਬ ਕਿ ਇਹ ਇੱਥੋਂ ਉਮੀਦ ਨਹੀਂ ਸੀ, ਅਕਾਲੀਆਂ ਤਾਂ ਚਲੋ ਰੌਲਾ ਪਾਉਣਾ ਹੀ ਪਾਉਣਾ ਸੀ। ਐਲੀਗੇਸ਼ਨ ਆ ਰਿਹਾ ਵੀ ਤੁਸੀਂ ਕਾਂਗਰਸ ਨਾਲ ਮੀਟਿੰਗ ਕੀਤੀ ਹੈ, ਗਿਟਮਿਟ ਕਰਕੇ, ਤਾਂ ਫਿਰ ਇਹ ਮਤਾ ਉਹਨਾਂ ਦੇ ਕਹਿਣ ਦੇ ਲਿਆ? ਜਿੰਨੀ ਦੇਰ ਕਾਂਗਰਸ ਨਾਲ ਮੀਟਿੰਗ ਨਹੀਂ ਸੀ ਕਰਦੇ, ਉਨੀ ਦੇਰ ਤੱਕ ਇਹ ਮਤਾ ਪਾਸ ਨਹੀਂ ਸੀ ਹੋ ਸਕਦਾ। ਮੈਂ ਮਤੇ ਦੀ ਕਾਪੀ ਉਹਨਾਂ ਨੂੰ ਪਹੁੰਚਾਈ, ਮੈਂ ਕਿਹਾ ਜੀ ਆਹ ਮਤਾ, ਅਤੇ ਜਦੋਂ ਉਹਨਾਂ ਦੀ ਸਹਿਮਤੀ ਚਾਹੀਦੀ ਆ, ਦੇਖੋ ਇਹ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ ਜਦੋਂ ਤੁਹਾਨੂੰ ਦੂਜੀ ਪਾਰਟੀ ਦੀ ਸਹਿਮਤੀ ਚਾਹੀਦੀ ਆ ਤਾਂ ਪਹਿਲਾਂ ਉਹ ਮਤਾ ਉਹਨਾਂ ਨੂੰ ਦੇਣਾ ਹੁੰਦਾ, ਅਤੇ ਇਹ ਤਾਂ ਸਾਫ਼ ਜੀ ਗੱਲ ਹੈ, ਪਤਾ ਹੀ ਹੈ, ਕਿਉਂਕਿ ਜਦੋਂ ਹੁਣ ਮੈਨੂੰ ਕਾਂਗਰਸ ਦੀ ਸਹਿਮਤੀ ਚਾਹੀਦੀ ਸੀ, ਇਹ ਮਤੇ ਦੀ ਕਾਪੀ ਮੈਂ ਉਹਨਾਂ ਨੂੰ ਪਹੁੰਚਾਈ, ਮੈਂ ਕਿਹਾ ਮਤਾ ਮੈਂ ਮੂਵ ਕਰ ਰਿਹਾ, ਤੁਸੀਂ ਇਹ 'ਤੇ ਸਹਿਮਤੀ ਦਿਓ, ਅਤੇ ਸਹਿਮਤੀ ਦੇਣ ਲਈ ਹੈ ਜਾਂ ਇਹਦੇ 'ਚ ਕਿਹੜੀ ਗਲਤ ਗੱਲ ਆ, ਇਹ ਤਾਂ ਬਿਲਕੁਲ। ਤੁਸੀਂ ਕਾਨੂੰਨੀ ਜਾਣਕਾਰ ਹੋ ਫੁਲਕਾ ਜੀ, ਤੁਸੀਂ ਮੈਨੂੰ ਇਹ ਦੱਸੋ, ਅਕਾਲੀ ਦਲ ਦਾ ਆਰੋਪ ਹੈ ਵੀ ਤੁਸੀਂ ਤਿਆਗ ਪੱਤਰ ਦੇਣ ਤੋਂ ਬਾਵਜੂਦ ਤੁਸੀਂ ਵਿਧਾਨ ਸਭਾ 'ਚ ਉਪਸਥਿਤ ਸੀਗੇ ਅਤੇ ਇਹ ਮਤਾ ਪੇਸ਼ ਕੀਤਾ,
ਉਸਦਾ ਜਿੰਨੀ ਦੇਰ ਸਪੀਕਰ ਜੋ ਅਸਤੀਫਾ ਮਨਜ਼ੂਰ ਨਹੀਂ ਕਰਦਾ ਉਨੀ ਦੇਰ ਉਹ ਮੈਂਬਰ ਰਹਿੰਦਾ ਅਤੇ ਸਪੀਕਰ ਨੇ ਅਜੇ ਤੱਕ ਮੇਰਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਅਤੇ ਇਸ ਕਰਕੇ ਮੈਂ ਅਜੇ ਤੱਕ MLA ਹੈਗਾ ਅਤੇ ਮੈਂ ਵਿਧਾਨ ਸਭਾ ਦੀ ਜੋ ਕਾਰਵਾਈ ਦੇ ਵਿੱਚ ਮੈਨੂੰ ਪੂਰਾ ਹੱਕ ਆ ਇਹਦਾ ਪਾਰਟੀਸਪੇਟ ਕਰਨ ਦਾ ਹਿੱਸਾ ਲੈਂਦਾ। ਇਹ ਸੀਗੇ HS ਫੁਲਕਾ ਜੀ ਜਿਹੜਾ ਕਿ ਵਿਧਾਨ ਸਭਾ ਵਿੱਚ SGPC ਦੇ ਇਲੈਕਸ਼ਨ ਨੂੰ ਲੈ ਕੇ ਇੱਕ ਮਤਾ ਲੈ ਕੇ ਆਏ ਜਿਹੜਾ ਸਰਬਸਹਿਮਤੀ ਨਾਲ ਪਾਸ ਹੋਇਆ ਅਤੇ ਮੁੱਖ ਮੰਤਰੀ ਨੂੰ ਇਹ ਅਧਿਕਾਰ ਦਿੱਤੇ ਗਏ ਕਿ ਉਹ ਇਸ ਮਾਮਲੇ ਵਿੱਚ ਗ੍ਰਹਿ ਮੰਤਰੀ ਨੂੰ ਮਿਲਣ ਅਤੇ ਜਲਦੀ ਤੋਂ ਜਲਦੀ ਜਿਹੜੇ SGPC ਦੇ ਚੁਣਾਵ ਹੈ ਉਹ ਕਰਵਾਏ ਜਾਣ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਪ੍ਰਵੀਨ ਪਾਂਡੇ ਨਾਲ ਦੈਨਿਕ ਸਵੇਰਾ TV ਲਈ ਚੰਡੀਗੜ੍ਹ ਤੋਂ।